مصطفیٰ کریم صلی اللہ علیہ وسلم ایک دفعہ اپنے صحابہ کے ساتھ ایک سفر پر جا رہے تھے، تو راستے میں کھانے کا وقت ہوا، پڑاؤ کا وقت آیا، تو حضور کو پیاس لگی، بھوک لگی، میرے حضور فرمایا صحابہ کچھ کھانے کے لیے موجود ہے؟ صحابہ نے عرض کی یا رسول اللہ سوکھی روٹی تو موجود ہے، سالن موجود نہیں۔ ابھی اتنی بات کہی تھی کہ ایک شہد کی مکھی صحابہ کے سر پر منڈلانے لگی۔ شہد کی مکھی سر پر منڈلانے لگی، صحابہ پریشان ہوئے، عرض کی فدا قومی وابی یا رسول اللہ صلی اللہ علیہ وسلم، حضور ہمارے ماں باپ آپ کی ذات پر قربان ہو جائیں، حضور یہ مکھی کیوں منڈلا رہی ہے اور آوازیں دے رہی ہے؟ میرے غیب دان نبی نے فرمایا صحابہ یہ مکھی جو ہے مجھ سے عرض کر رہی ہے کہ سونیا آپ کے پاس روٹی ہے سالن نہیں، اگر کہیں تو اپنا شہد نہ دے دو۔ میں صدقے، میں تواڈے تو صدقے جاواں، دل کردا متھا چملا، ماں وی درود پڑھن والی ہے تے پیو وی درود پڑھن والا ہے، اور رب کعبہ دی قسم جے میں ایڈی وڈی قسم چکی ہے، میں دلو گل کر لگاواں، واللہ باللہ تلہ میں دلو گل کر لگاواں، مینوں دلو اینی ک نعت انہاں دی چنگی لگدی ہے، اینی ک چنگی لگدی ہے، میں بیان نہیں کر سکدا، میں دلو گل کیتی اور نعت پڑھن دا حق ادا کیتا، اور نعت پڑھن دا حق ادا کردے نے الحمدللہ۔ اچھا، تو میں بات جو کر رہا تھا اس کی طرف جانا چاہتا ہوں۔ سبحان اللہ کہیں گے؟ ماشاءاللہ، ایسے نہیں، ذرا اونچی آواز سے سبحان اللہ۔ جسم کا چسکا لگانے کے لیے تو مجھے بہت سی ترنم بھی آتی ہے اور بہت سے اس طرح کے کام بھی آتے ہیں، لیکن میں چاہتا ہوں آج روح کو چسکا ملے۔ توجہ ہے بھائی آپ کی؟ میرے حضور نے ارشاد فرمایا صحابہ یہ مکھی عرض کر رہی ہے کہ سونیا آپ کے غلام کے پاس سوکھی روٹی ہے سالن نہیں، اگر کہیں تو میں اپنا شہد نہ لا دوں۔ صحابہ کرام نے جب اتنی بات سنی تو حضور پر مسکرائے، اللہ اکبر کبیرہ، حضور فرمایا علی جی سونیا ماں باپ قربان ہو جائیں، فرمایا جاؤ اس مکھی کے پیچھے اور شہد اتار لاؤ۔ حضرت علی اٹھے، شہد کی مکھی کے پیچھے چلنے لگے، وہ مکھی آگے آگے، حضرت علی پیچھے پیچھے۔ جب اس کا گھر آیا، حضرت علی نے پیالے میں شہد اتارا، حضور کی بارگاہ میں پیش کیا، میرے حضور نے صحابہ میں تقسیم کیا، سارے صحابہ نے کھانا تناول فرمایا۔ جب کھانا کھا لیا تو مکھی پھر سے منڈلانے لگی اور آواز دینے لگی، صحابہ نے اس طرح ہاتھ جوڑے عرض کی سونیا فدا قومی وبی، آگے تو اس لیے شور کرتی تھی کہ بھوکھے تھے سالن نہیں تھا، تو وہ یہ کہتی تھی کہ میرا شہد لے لے اور کھانا کھا لیں، سونے اب تو کھانا بھی کھا لیا، اب یہ کیوں آوازیں دیتی ہے، یہ کیوں منڈلا رہی ہے؟ میرے غیب دان نبی نے فرمایا صحابہ یہ مجھ سے سوال کر رہی ہے، میں اس کے جواب دے رہا ہوں، اور میں اس سے سوال کر رہا ہوں، یہ میرے جواب دے رہی ہے۔ حضور کون سے سوال آپ کر رہے ہیں اور یہ جواب دے رہی ہے؟ میرے حضور نے فرمایا صحابہ میں اس سے پوچھ رہا ہوں کہ شہد کی مکھی تیری خوراک دو کڑوے پھولوں کا رس چوسنا ہوا ہے، لیکن تیرا شہد اتنا میٹھا ہوتا ہے کہ قرآن نے بھی فرمایا کہ شہد میں شفا ہے، وجہ کیا ہے؟ تو چوستی تو کڑوے پھولوں کا رس ہے لیکن شہد اتنا میٹھا اور شفا والا، تو صحابہ یہ شہد کی مکھی عرض کر رہی ہے کہ سونیا واقعی میں کڑوے پھولوں کا رس چوستی ہوں، لیکن سونیا جب میں رس چوس لیتی ہوں نا تو رس چوس کے
मैं जब प्रवास करती हूँ तो प्रवास करने से लेकर अपने घर तक जाने तक सोनिया तेरी जात पर दरूद पढ़ती हूँ, ये उस दरूद का सदका अल्लाह मेरे शायद को भी था। अल्लाह मेरे शायद नू मिठा फरमा देंदा है। मैनू कहंदे ने जी पंजाबी सुनानी, मैं कोई कोई गल नहीं, असीं पंजाबी पढ़ लवांगे, पंजाबी होने आ ना, उच्ची ते आखो ना सुभान अल्लाह, अल्लाहु अकबर कबीरा। ते फिर जे मक्खी दरूद पढ़े ते शायद मिठा हो जाए, ते जे गुलाम पढ़े ते ते फिर मदीने आका कखां दी कुली विच आना जान, वो बोलो ते सही ना यार, फिर सोने करम ना फरमा देन। ते एक बारी जरा अखियां बंद करके मदीने दा तसव्वुर करके ते जरा सरकार दी जात ते दरूद ते पढ़ो। सलातो सलाम अलैका या रसूलल्लाह। माशाल्लाह मैं संगियो बेलियो गुफ्तगू मैं घंटे दी नहीं करनी, 10-15 मिनट सिर्फ है, दरूद पढ़ाना है ते एक दो हदीस सुनानी है ते बस बात खत्म, ठीक है। अच्छा मैनू ना मेरा बड़ा दिल कर रहा है कि मैं जदू दा स्टेज ते बैठा वा मैं वेख्या जिहड़ा नात खांदा है हजरत अली दा जिक्र कर रहा, जिहड़ा आ रहा हजरत अली दा जिक्र कर रहा, ते भाई क्यों ना करिए, हजूर फरमाया अली दा जिक्र करना भी इबादत है, वो बोलो ते सही ना, अली दा जिक्र करना भी इबादत है। ते मैनू ना जदू सारे अली अली दा जिक्र कर रहे ते मैं यार सारे कर रहे थे, मैं भी हजरत अली की बारगाह च हाजरी लवानी है, तो मैं वो ना हजरत अली की एक गल सुना के ना मेरे जेड़े ज़हन च आ रही है, तो मैं अपने मौजू वाले पास आने लगा। हजरत अली तशरीफ फरमाने ते एक बंदा आ गया, कह लगा जी मेरा एक सवाल है, फरमाया पूछ, एक नहीं दो नहीं तीन पूछ। अच्छा बड़ी ढिली सुभान अल्लाह कहते। अच्छा मैनू कहंदे ने जो ही गल सुनाओ, मैं टाइम बड़ा हो जाने, कहंदे नहीं सुना छड़ो, तो सुना दईए फिर इंज नहीं, एक बारी हत्थां नू चुक के झंडे बना के गवाही बना के आखो सुभान अल्लाह। बाबा जी आजम साहब तशरीफ फरमाने बड़ी मुहब्बत करते हैं, और मैंने पता लग्या कि कहंदे कि मैं लामा साहब के बयान वास्ते ही बैठा वा, तो मेरे बयान वास्ते नहीं बैठे, सरकार दे जिक्र वास्ते और सरकार दी मुबारक गल्लां सुनन वास्ते बैठे ने, अलहम्दुलिल्लाह, ठीक है जी। तो हजरत अली तशरीफ फरमा तो बंदा आ गया, कह लगा जी मैं एक सवाल करना चाहना, फरमाया एक नहीं दो नहीं तीन कर, कह लगा नहीं जी एक ही है, फरमाया पूछ फिर, कह लगा जी इस्लाम विच शरीयत विच मर्द चार शादियां कर सकता है, मर्द चार शादियां कर सकता है, तो मेरा सवाल है वे कि मर्द कर सकता है तो औरत क्यों नहीं कर सकती, मर्द कर सकता है औरत क्यों नहीं कर सकती। आप मुस्कुरा पे, फरमाया वड्डा भांडा लियाओ, वड्डा भांडा लिया, फरमाया चार छोटे भांडे भी लियाओ, चार छोटे भी लिया, जो तू सारे कट्ठे कर लेना, आपने फरमाया दे पानी पा वड्डे भांडे च, वड्डे भांडे च पानी पाया, फरमाया उन्हें जी कर वड्डा भांडा चुक, जेडे चार रखे नहीं ना ये थोड़ा थोड़ा इन्हें च पा, हुण पानी लगा चुकन, ते पहले प्याले च, दूजे च, फिर तीजे च, फिर चौथे च, जे तू चौं च पा लिया ना, फरमाया पा लिया जी हजूर पा लिया, फरमाया हुण प्याला चुकदा जा ते फिर लुद्ध, प्याला चुकदा जा ते फिर लुद्ध, हुण एक एक प्याला चुकदा है, तवज्जो करना भाई समझना गल नूं, एक एक प्याला चुकदा है ते फिर विच ही वड्डे बर्तन विच पानी हुण डेली जांदा, एक एक चुकदा ते हुण डेली जांदा, जे तू चारे पा ले ना, फरमाया पा लेनी जी हजूर पा लेने, फरमाया पहले प्याले आला पहले च कढ, पहले आला पहले च कढ, दूजे आला दूजे च कढ, तीजे आला तीजे च कढ, चौथे आला चौथे च कढ, कह लगा हजूर इंज ते नहीं ना हुंदा, फरमाया चलिया जे इंज नहीं हुंदा ते उंज वी जे इंज नहीं हुंदा ते फिर बई इस तू वड्डी मैली दी कीड़ी गल सुना, तवज्जो है बई।
ਬਹਰਹਾਲ ਮੇਰਾ ਮੌਜੂ ਨਹੀਂ ਹੋ, ਮੈਂ ਜਿਹੜੀ ਗੱਲ ਕਰਨਾ ਚਾਹੁੰਦਾ ਮੈਂ ਉਸ ਪਾਸੇ ਉੱਚੀ ਆਖੋ ਸੁਭਾਨ ਅੱਲਾ ਤੇ ਮੈਂ ਗੱਲ ਨਾ ਕਰਾਂ, ਮੈਂ ਗੱਲ ਨਾ ਕਰਾਂ ਤੇ ਗੱਲ ਅਧੂਰੀ ਹੈ। ਸਾਬਰੀ ਸਾਹਿਬ ਮਾਸ਼ਾਅੱਲਾ ਵਾਜਿਦ ਭਾਈ ਮੇਰੇ ਭਾਈ ਨੇ ਬੜੀ ਮੁਹੱਬਤ ਕਰਦੇ ਨੇ ਤੇ ਉਹਨਾਂ ਮੈਨੂੰ ਆਖਿਆ ਕਿ ਉਹ ਗੱਲ ਸੁਣਾਓ ਤੇ ਤੁਸੀਂ ਸੁਭਾਨ ਅੱਲਾ ਉੱਚੀ ਆਖੋ ਤੇ ਮੈਂ ਸੁਣਾਵਾਂ। ਜ਼ੁਲੈਖਾ ਸਾਰੀ ਉਮਰ ਬੁੱਤਾਂ ਦੀ ਪੂਜਾ ਕਰਦੀ ਰਹੀ, ਜ਼ੁਲੈਖਾ ਸਾਰੀ ਉਮਰ ਬੁੱਤਾਂ ਦੀ ਪੂਜਾ ਕਰਦੀ ਰਹੀ। ਉਹ ਮੇਰੇ ਖੁਦਾਓ ਮੈਨੂੰ ਯੂਸਫ ਦਾ ਦੀਦਾਰ ਕਰਾ ਦਿਓ, ਉਹ ਮੇਰੇ ਖੁਦਾਓ ਮੈਨੂੰ ਯੂਸਫ ਦਾ ਦੀਦਾਰ ਕਰਾ ਦਿਓ। ਉਹ ਮੱਟੀ ਦੇ ਬੁੱਤ ਕਿੱਥੋਂ ਕਰਾਉਣ? ਇੱਕ ਦਿਨ ਗੁੱਸਾ ਆਇਆ ਤੇ ਬੁੱਤ ਨੂੰ ਠੋਕਰ ਲਾਈ, ਕਹਿੰਦੇ ਜਾਓ ਅੱਜ ਤੋਂ ਬਾਅਦ ਤੁਹਾਡੀ ਇਬਾਦਤ ਨਹੀਂ ਕਰਨੀ, ਅੱਜ ਤੋਂ ਬਾਅਦ ਯੂਸਫ ਦੇ ਸੱਚੇ ਖੁਦਾ ਦੀ ਇਬਾਦਤ ਕਰਨੀ। ਐਵੇਂ ਕਰਕੇ ਆਸਮਾਨ ਵੱਲ ਵੇਖਿਆ, ਬਾਬਾ ਜੀ ਦਿਲ ਕਰਦਾ ਮੱਥਾ ਚੁੰਮਲਾ, ਐਵੇਂ ਕਰਕੇ ਆਸਮਾਨ ਵੱਲ ਵੇਖਿਆ, ਵੇਖ ਕਹਿੰਦੀ ਹੈ ਸੋਹਣਿਆ ਉਹ ਮੈਨੂੰ ਤੇਰੇ ਬਾਰੇ ਆਉਂਦਾ ਕੁਝ ਨਹੀਂ, ਸੁਭਾਨ ਅੱਲਾ ਇੰਨਾ ਪਤਾ ਤੂੰ ਪਾ ਕੇ, ਸੁਭਾਨ ਅੱਲਾ ਇੰਨਾ ਪਤਾ ਤੂੰ ਪਾ ਕੇ ਤੈਨੂੰ ਤੇਰੀ ਪਾਕੀ ਦਾ ਵਾਸਤਾ ਯੂਸਫ ਨਾਲ ਮਿਲਾ ਦੇ, ਤੈਨੂੰ ਤੇਰੀ ਪਾਕੀ ਦਾ ਬਾਈ ਤਵੱਜੋ ਬਾਈ ਤਵੱਜੋ ਪਿੱਛੇ ਵਾਲਿਓ, ਤੈਨੂੰ ਤੇਰੀ ਪਾਕੀ ਦਾ ਵਾਸਤਾ ਯੂਸਫ ਨਾਲ ਮਿਲਾ ਦੇ। ਹਲੇ ਇੰਨੀ ਗੱਲ ਮੂੰਹ ਚੋਂ ਕੱਢੀਏ, ਹਜ਼ਰਤ ਯੂਸਫ ਦੀ ਸਵਾਰੀ ਜ਼ੁਲੈਖਾ ਦੇ ਹੁਜਰੇ ਕੋਲੋਂ ਨੰਗੀ, ਅੱਲਾ ਫਰਮਾਇਆ ਯੂਸਫ ਜੀ, ਮੌਲਾ ਫਰਮਾਇਆ ਸਵਾਰੀ ਮੋੜ ਲੈ, ਜਾ ਯੂਸਫ ਜਾ ਜ਼ੁਲੈਖਾ ਨੂੰ ਦੀਦਾਰ ਕਰਾ ਦੇ। ਯਾ ਅੱਲਾ ਉਹ ਤੇ ਕਾਫਰੇ, ਫਰਮਾਇਆ ਸਾਨੂੰ ਪਤਾ ਕਾਫਰੇ, ਲੇਕਿਨ ਅੱਜ ਉਹਨੇ ਕਿਹਾ ਸੁਭਾਨ ਅੱਲਾ, ਅੱਲਾ ਤੈਨੂੰ ਤੇਰੀ ਪਾਕੀ ਦਾ ਵਾਸਤਾ ਯੂਸਫ ਨਾ ਮਿਲਾ ਦੇ। ਓਏ ਦੱਸਣਾ ਹੈ ਜਾਨਾ ਵਾ, ਜੇ ਉਹ ਕਾਫਰ ਹੋ ਕੇ ਕਵੇ ਸੁਭਾਨ ਅੱਲਾ, ਅੱਲਾ ਯੂਸਫ ਮਿਲਾ ਦਿੰਦਾ, ਤੁਸੀਂ ਨਬੀ ਦੇ ਗੁਲਾਮ ਹੋ ਕੇ ਅੱਜ ਕਵੋ ਸੁਭਾਨ ਅੱਲਾ, ਅੱਖ ਲੱਗੇ ਨਬੀ ਵੀ ਆ ਜਾਏ। ਪੈਂਡੇ ਮੈਂ ਹੋਰ ਆਇਆ ਹਾਂ, ਪਾ ਮੈਨੂੰ ਹੋਰ ਦਿੱਤਾ ਯਾਰ, ਉੱਚੀ ਆਖੋ ਸੁਭਾਨ ਅੱਲਾ। ਨਹੀਂ ਬਈ ਹਲੇ ਵੀ ਢਿੱਲੀ ਲੱਗਦਾ, ਮੈਨੂੰ ਇੱਕ ਗੱਲ ਹੋਰ ਸੁਣਾਉਣੀ ਪੈਣੀ, ਇੱਕ ਗੱਲ ਹੋਰ ਸੁਣਾਉਣੀ ਪੈਣੀ ਸੁਭਾਨ ਅੱਲਾ ਦੇ। ਅਜ਼ੀਜ਼ ਮਿਸਰ ਜ਼ੁਲੈਖਾ ਆਸ਼ਕ ਹੋਈ ਨਾ ਜਦੋਂ ਹਜ਼ਰਤ ਯੂਸਫ ਅਲੈਹਿਸ ਸਲਾਮ ਦੀ, ਤੇ ਲੈ ਗਈ ਆਖਰੀ ਕਮਰੇ ਚ, ਕੁੰਡੀਆਂ ਲਾ ਦਿੱਤੀਆਂ, ਤਾਲੇ ਲਾ ਦਿੱਤੇ, ਆਖਰੀ ਕਮਰੇ ਚ ਲੈ ਗਈ, ਦਰਵਾਜ਼ੇ ਬੰਦ ਕਰ ਦਿੱਤੇ, ਅੱਲਾਹੁ ਅਕਬਰ ਕਬੀਰਾ, ਬੁਰੇ ਇਰਾਦੇ ਦੇ ਨਾਲ ਦਰਵਾਜ਼ੇ ਬੰਦ ਕਰ ਦਿੱਤੇ। ਜ਼ੁਲੈਖਾ ਕਹਿ ਲਗੀ ਹੁਣ ਤੈਨੂੰ ਕੌਣ ਬਚਾਵੇਗਾ? ਹਜ਼ਰਤ ਯੂਸਫ ਅਲੈਹਿਸ ਸਲਾਮ ਨੇ ਆਸਮਾਨ ਵੱਲ ਵੇਖਿਆ, ਫਰਮਾਇਆ ਉਹ ਅੱਲਾ ਹੀ ਬਚਾਵੇਗਾ, ਉਹ ਅੱਲਾ ਹੀ ਬਚਾਵੇਗਾ। ਜਦੋਂ ਹਜ਼ਰਤ ਯੂਸਫ ਅਲੈਹਿਸ ਸਲਾਮ ਨੇ ਵੇਖਿਆ ਨਾ ਤਾਲੇ ਲੱਗੇ ਨੇ, ਦਰਵਾਜ਼ੇ ਬੰਦ ਨੇ, ਆਸਮਾਨ ਵੱਲ ਵੇਖ ਕੇ ਆਖਿਆ ਸੋਹਣਿਆ ਤਾਲੇ ਲੱਗੇ ਨੇ, ਇੱਕ ਵੀ ਨਹੀਂ ਲੱਗਾ, ਸੱਤ ਸੱਤ ਲੱਗੇ ਨੇ, ਦਰਵਾਜ਼ੇ ਵੀ ਬੰਦ ਨੇ। ਫਰਮਾਇਆ ਯੂਸਫ ਕੀ ਹੋ ਗਿਆ? ਮੈਂ ਰੱਬ ਹਾਂ, ਤਾਲੇ ਕੀ ਸ਼ੈ ਨੇ? ਮੈਂ ਰੱਬ ਹਾਂ ਯੂਸਫ ਕੀ ਹੋ ਗਿਆ? ਮੈਂ ਰੱਬ ਹਾਂ ਤਾਲੇ ਕੀ ਸ਼ੈ ਨੇ? ਵਧਣਾ ਤੇਰਾ ਕੰਮ ਏ ਤਾਲੇ ਤੋੜਨਾ, ਮੈਂ ਖੁਦਾ ਦਾ ਕੰਮ ਏ, ਵਧਣਾ ਤੇਰਾ ਕੰਮ ਏ ਤਾਲੇ ਤੋੜਨਾ, ਮੈਂ ਖੁਦਾ ਦਾ ਕੰਮ ਏ। ਹਜ਼ਰਤ ਯੂਸਫ ਅਲੈਹਿਸ ਸਲਾਮ ਵਧਦੇ ਗਏ ਨੇ, ਤਾਲੇ ਟੁੱਟਦੇ ਗਏ ਨੇ, ਦਰਵਾਜ਼ੇ ਖੁੱਲਦੇ ਗਏ ਨੇ, ਪਹਿਲਾ ਦਰਵਾਜ਼ਾ, ਦੂਜਾ ਦਰਵਾਜ਼ਾ, ਤੀਜਾ ਦਰਵਾਜ਼ਾ, ਚੌਥਾ ਦਰਵਾਜ਼ਾ। ਜਦੋਂ ਸੱਤਵੇਂ ਦਰਵਾਜ਼ੇ 'ਚ ਆਏ ਯੂਸਫ ਅੱਗੇ ਅੱਗੇ, ਜ਼ੁਲੈਖਾ ਪਿੱਛੇ ਪਿੱਛੇ, ਅਜ਼ੀਜ਼ ਮਿਸਰ ਆ ਗਿਆ, ਕਹਿਣ ਲੱਗਾ ਇਹ ਕੀ ਪਿਆ ਹੁੰਦਾ? ਜ਼ੁਲੈਖਾ ਬਦਨਾਮ ਕਰਨ ਲੱਗੀ, ਕਹਿਣ ਲੱਗੀ ਜੀ ਦੇਖੋ ਜੀ ਇਹ ਯੂਸਫ ਮਾਜ਼ ਅੱਲਾ ਮੇਰੇ ਨਾਲ ਬੁਰਾ ਕੰਮ ਕਰਨ ਲੱਗਾ, ਬੁਰਾ ਕੰਮ ਕਰਨ ਲੱਗਾ ਸੀ, ਇਲਜ਼ਾਮ ਲਾ ਲੱਗੀ। ਅਜ਼ੀਜ਼ ਮਿਸਰ ਕਹਿਣ ਲੱਗਾ ਯੂਸਫ ਤੇਰੇ ਤੇ ਤਵੱਕੋ ਨਹੀਂ ਸੀ। ਹਜ਼ਰਤ ਯੂਸਫ ਨੇ ਆਸਮਾਨ ਵੇਖਿਆ, ਯਾ ਅੱਲਾ ਹੁਣ ਕੀ ਕਰਾਂ? ਅੱਲਾ ਫਰਮਾਇਆ ਯੂਸਫ ਉਹ ਵੇਖ ਨੁੱਕਰ ਵਿੱਚ, ਯਾ ਅੱਲਾ ਚਲੂੰਗੀ ਚ ਬੱਚਾ ਲੇਟੇ ਆਵੇ, ਯਾ ਅੱਲਾ ਫੇਰ ਕੀ ਹੋਏਗਾ? ਅੱਲਾ ਫਰਮਾਇਆ ਬੱਚਾ ਗਵਾਈ ਦੇਗਾ, ਯਾ ਅੱਲਾ ਕਦੀ ਤਿੰਨਾਂ ਮਹੀਨਿਆਂ ਦਾ ਬੱਚਾ ਨਹੀਂ ਬੋਲਿਆ। ਅੱਲਾ ਫਰਮਾਇਆ ਮੈਨੂੰ ਪਤਾ ਨਹੀਂ ਬੋਲਦਾ, ਪਰ ਜਦੋਂ ਬੁਲਾਉਣ ਵਾਲਾ ਅੱਲਾ ਉਹ ਮੈਨੂੰ ਪਤਾ ਨਹੀਂ ਬੋਲਦਾ, ਜਦੋਂ ਬੁਲਾਉਣ ਵਾਲਾ ਬੋਲ ਪੈਂਦਾ। ਹਜ਼ਰਤ ਯੂਸਫ ਅਲੈਹਿਸ ਸਲਾਮ ਨੇ ਉਸ ਬੱਚੇ ਵੱਲ ਨਜ਼ਰ ਕੀਤੀ, ਬੱਚਾ ਬੋਲਿਆ, ਬੱਚਾ ਬੋਲਿਆ, ਬੋਲ ਕੇ ਕਹਿ ਲਗਾ ਜੀਜ਼ੇ ਮਿਸਰ
तेरी बुढ़ी झूठी है, यूसुफ सच्चे ने। वक्त गुजरदा गया, हजरत यूसुफ एक वक्त तो आया मिस्र दे बाजारा च विके, एक वक्त तो आया मिस्र दे बादशाह बने, तख्त पे बैठे रियाया सामने में। आपने फरमाया उठो, जिन्हें जो मंगना मंगे। फलाना उठिया, हजूर मेनू कणक दी लोड़े, फरमाया नु कणक दे दियो। दूजा उठिया, हजूर मुंजी दी लोड़े, फरमाया नु मुंजी दे दियो। एक बिशकारू बंदा उठिया, कह लगा नबी अल्लाह मेनू पहचानिया जे? आपने फरमाया मैं नहीं पहचानिया। कह लगा हजूर पहचानो हाँ? फरमाया मैं नहीं पहचानिया। कह लगा हजूर तुसी ओही है ना जिन्हां दा याद यूसुफ है? फरमाया मैं ओही हाँ। तुसी ओही है ना जिन्हां दी गवाही चलोंगी विच तीन महीनिया के बच्चे ने दिती सी? फरमाया मैं ओही हाँ। फरमाया हजूर जानते हो मैं कौन हाँ? फरमाया मैं नहीं जानता। कह लगा हजूर ओही बच्चा जे, ओही बच्चा जे चलोंगी वाला। हजरत यूसुफ ने सुनिया, दिल मुस्कुराया, चेहरे ते मुस्कुराहट आई। फरमाया मेरे गुलामो, ओए कणक दे मुंह खोल दियो, अनाज दे मुंह खोल दियो। जिन्नी कणक मंगदा जे इनू कणक भी दे दियो, जिन्नी मुंजी मंगदा जे इनू मुंजी भी दे दियो, और फरमाया इनू बादशाही भी दे दियो। दसना ए चाहना वा ओए नबी दे गुलामो, जेड़ा यूसुफ दी गवाही देवे, हजरत यूसुफ अनाज दे मुंह खोल देंदे ने। मैं कहना वा नबी दी गवाही देण वाले ली अनाज दे मुंह खुल जांदे ने। तू अल्लाह दी पाकी बयान कर, अल्लाह जन्नत दे दरवाजे खोल दे। तू नबी दी पाकी बयान कर, तू सुभान अल्लाह कह, अल्लाह तू पाके फिर वेखी जन्नत दे मुंह खुल देने कि नहीं खुल दे? वो बोलो तो सही ना। माशाल्लाह चिट्टियां दाड़ियां वाले बुजुर्ग बैठे ने जिस महफल विच, चिट्टी दाड़ी वाले बुजुर्ग हुए, मैनूं बड़ी खुशी होंदी क्योंकि अल्लाह सफेद बालों की बड़ी हया फरमाई। तो मैं रोना, मैं कहना या अल्लाह तेरा शुक्र है असीं इस काबिल नहीं, पर साडियां महफलां विच जिहड़े चिट्टियां दाड़ियां वाले बुजुर्ग बैठे ने, अल्लाह इन्हां दे इन्हां चिट्टियां वालों का सदका साडी गुनाहगारां दी भी बख्शिश फरमा दे। आखिरी बात मैं जड़ी करना चाहना मेरे जोर दे गुलामों, मैं जड़ी आयत पढ़ी, मैं अगर ओहदे ते पूरा ना उतरिया तो बात मुकम्मल नहीं। अल्लाह दे कुरान ने फरमाया वा बिल वालिदैन एहसान, मैनू इन्होंने दो महीने पहले जिहड़ा मौजू दिता मैं उस मौजू ते दो मिनट गुफ्तगू करके बात खत्म। लोगो अपने वालदैन दे नाल एहसान करो। मेरे संगियो बेलियो, अज जिन्हां दे वालदैन जिंदा ने उन्हां नूं पुछो वालदैन कैसी नेमत है। जिन्हां दा माई बाप इस दुनिया तों टुर गया उन्हां नूं पुछो, जदों चिट्टी दाड़ी वाला बाबा घरों टुर जांदा है, जदों मां टुर जांदी है, जिहड़ी राती दो दो बजे तक पुत्तर दा इंतजार करदी है, तो फिर घर किवें दा वेला लगदा है। मेरे हुज़ूर ने फरमाया सहाबा तुसी वेखना चाहते हो तुहाडा रब तुहाडे तों राजी है कि नाराज है? हुज़ूर किवें पता चलेगा? फिर मैं जाओ बाप दा चेहरा वेख लो, अगर बाप राजी जे ना तो रब भी राजी जे, अगर बाप नाराज है ना तो रब भी नाराज है। एक सहाबी मेरे हुज़ूर दी बारगाह च अर्ज़ कीती, सुनिया मैं मां नूं सत हज कराए ने कंधियां ते चुक के, मैं मां दा हक अदा कर छड्या, मेरे हुज़ूर नूं जलाल आया। फरमाया तू हक दा दी बात करना, जिस वक्त तेरी मां ने तेनू जमया सी ना ते जड़ी जमन लगिया पहली तकलीफ बर्दाश्त कीती सी, तू ओदा हक भी नहीं अदा कर सकदा। मिंबरां ते बह के असल मकसद है वे असी ए सुनीए ताकि असी मां बाप दे फरमा बरदार बन जाइए। मेरे हुजूर दी बारगाह च गुलाम आया, अर्ज कीती हुजूर मेरा बाप मेरी कमाई खा जांदा, मेरा बाप मेरी कमाई खा जांदा, हुजूर मैं कमा के लियाना ते बाप खा छड, बाप तियां नूं दे दिंदा। मेरे हुजूर ने फरमाया बुलाओ ना बाबे नूं। सहाबा गए, जाके आखिया बाबा जी तुहानूं नबी पाक ने बुलाया। बाबा बड़ा खुश होया कि अज सरकार बुलाया।
ਸਿਆਬਾ ਕਰਾਮ ਖਮੋਸ਼। ਬਾਬਾ ਕਹਿਣ ਲੱਗਾ ਦੱਸੋ ਤੇ ਸਹੀ ਮੇਰੀ ਸਰਕਾਰ ਕਿਉਂ ਬੁਲਾਇਆ। ਕਹਿਣ ਲੱਗੇ ਬਾਬਾ ਤੇਰੇ ਪੁੱਤਰ ਨੇ ਤੇਰੀ ਸ਼ਿਕਾਇਤ ਲਾਈ ਹੈ ਕਿ ਮੇਰਾ ਬਾਬਾ ਮੇਰੀ ਕਮਾਈ ਖਾ ਜਾਂਦਾ। ਰੱਬੇ ਕਾਬਾ ਦੀ ਕਸਮ ਰਵਾਇਆ ਦਿੰਦਾ ਕਿ ਬਾਬੇ ਦੇ ਦਿਲ ਚੋਂ ਹਾ ਨਿਕਲੀ, ਜ਼ੁਬਾਨ ਚੋਂ ਲਫ਼ਜ਼ ਨਹੀਂ ਨਿਕਲੇ, ਦਿਲ ਵਿੱਚ ਹਾ ਨਿਕਲੀ। ਹਲੇ ਬਾਬਾ ਨਬੀ ਦੀ ਬਾਰਗਾਹ ਚ ਨਹੀਂ ਪਹੁੰਚਿਆ ਤੇ ਜਬਰੀਲ ਪੈ ਲਿਆ ਗਏ। ਅਰਜ਼ ਕੀਤੀ ਸੋਹਣਿਆ ਅੱਲਾ ਫਰਮਾਂਦਾ ਚਿੱਟੀ ਦਾੜੀ ਵਾਲਾ ਬਾਬਾ ਵੀ ਆ ਰਿਹਾ ਈ ਤੇ ਪੁੱਤਰ ਵੀ ਆ ਰਹੇ, ਲੇਕਿਨ ਪੁੱਤਰ ਦੀ ਨਾ ਸੁਣੀ, ਪਹਿਲੇ ਚਿੱਟੀ ਦਾੜੀ ਵਾਲੇ ਬਾਬੇ ਦੀ ਸੁਣ, ਪਹਿਲੇ ਬਾਬੇ ਦੀ ਸੁਣਨੀਆਂ। ਤੇ ਸੋਹਣਿਆ ਇਸ ਬਾਬੇ ਨੂੰ ਆਖੀ ਜਿਹੜੇ ਪੁੱਤਰ ਦੇ ਬਾਰੇ ਸ਼ੇਰ ਪੜੇ ਨੀ ਦਿਲ ਵਿੱਚ ਉਹ ਤੇ ਸੁਣਾ। ਜਦੋਂ ਬਾਬਾ ਆਇਆ ਨਾ ਛੋਟੀ ਟੇਕਦਾ ਟੇਕਦਾ ਤੇ ਕਮਰ ਝੁਕੀ ਹੋਈ, ਮੇਰੇ ਹਜ਼ੂਰ ਫਰਮਾਇਆ ਬਾਬਾ ਜੀ ਬੈਠ ਜਾਓ। ਬਾਬਾ ਜੀ ਬੈਠ ਕੇ ਮੇਰੇ ਹਜ਼ੂਰ ਫਰਮਾਇਆ ਬਾਬਾ ਤੇਰਾ ਕੀ ਲੱਗਦਾ? ਤੇ ਬਾਬਾ ਸੀਨਾ ਚੋੜਾ ਕਰਕੇ ਲੱਗਾ, ਹਜ਼ੂਰ ਮੇਰਾ ਪੁੱਤਰ ਹੈ। ਅੱਲਾਹ ਅਕਬਰ! ਪੁੱਤਰ ਕਹਿੰਦਾ ਬਾਬ ਮੇਰਾ ਕਮਾਈ ਖਾ ਜਾਂਦਾ। ਤੇ ਬਾਬ ਵੇਖੋ ਕਹਿੰਦਾ ਸੀਨਾ ਖੁਸ਼ ਹੋ ਕੇ ਮੇਰਾ ਪੁੱਤਰ ਹੈ। ਬਾਬਾ ਜਦੋਂ ਘਰੋਂ ਨਿਕਲਣ ਲੱਗਾ ਸੈਂ ਤੇ ਜਿਹੜੀ ਪੁੱਤਰ ਦੇ ਬਾਰੇ ਸ਼ੇਰ ਲਿਖਣੀ ਦਿਲ ਵਿੱਚ ਉਹ ਤੇ ਸੁਣਾ। ਬਾਬੇ ਦੀਆਂ ਅੱਖਾਂ ਚੋਂ ਅੱਥਰੂ ਆ ਗਏ। ਕਹਿਣ ਲੱਗਾ ਕੁਰਬਾਨ ਜਾਵਾਂ ਸੋਹਣਿਆ, ਅੱਜ ਵਾਕਈ ਪਤਾ ਲੱਗ ਗਿਆ ਨਬੀ ਉਹ ਹੁੰਦਾ ਜਿਹੜਾ ਦਿਲ ਦੀਆਂ ਜਾਣਦਾ ਹੈ, ਨਬੀ ਉਹ ਹੁੰਦਾ ਸੋਹਣਿਆ ਜਿਹੜਾ ਦਿਲ ਦੀਆਂ ਜਾਣਦਾ ਵੇ। ਸੋਹਣਿਆ ਮੈਂ ਤੇ ਦਿਲ ਤੇ ਕੇ ਹੁਣ ਮੈਂ ਤੇ ਜ਼ੁਬਾਨ ਤੇ ਲਬਾਂ ਤੇ ਵੀ ਨਹੀਂ ਲਿਆਂਦੇ, ਸੋਹਣਿਆ ਤੇਰੇ ਰੱਬ ਨੇ ਮੇਰੇ ਦਿਲ ਦੀ ਵੀ ਆ ਸੁਣ ਲਈ ਹੈ। ਮੇਰੇ ਹਜ਼ੂਰ ਫਰਮਾਇਆ ਬਾਬਾ ਸੁਣਾ ਤੇ ਸਹੀ ਜਿਹੜੇ ਸ਼ੇਰ ਪੜੇ ਲਈ। ਕਹਿਣ ਲੱਗਾ ਹਜ਼ੂਰ ਹੈ ਮੇਰਾ ਪੁੱਤਰ, ਮੇਰੀ ਔਲਾਦ ਕੋਈ ਨਹੀਂ ਸੀ, ਸੋਹਣਿਆ ਮੈਂ ਦਿਨੇ ਵੀ ਰੋਂਦਾ ਰਿਹਾ, ਮੈਂ ਰਾਤ ਵੀ ਰੋਂਦਾ ਰਿਹਾ, ਅੱਲਾ ਮੈਨੂੰ ਸੋਹਣਾ ਪੁੱਤਰ ਦੇ ਦੇ, ਅੱਲਾ ਮੈਨੂੰ ਸੋਹਣਾ ਪੁੱਤਰ ਦੇ ਦੇ, ਮੈਨੂੰ ਕਈ ਮੁੱਤਾਂ ਤੋਂ ਬਾਅਦ ਅੱਲਾ ਪਾਕ ਨੇ ਮੈਨੂੰ ਬੇਟਾ ਅਤਾ ਕੀਤਾ। ਸੋਹਣਿਆ ਮੇਰੀ ਰਾਤਾਂ ਦੀ ਨੀਂਦ ਉੱਡ ਗਈ, ਮੇਰੇ ਦਿਲ ਦਾ ਚੈਨ ਮੇਰਾ ਖਰਾਬ ਹੋ ਗਿਆ। ਸੋਹਣਿਆ ਇਸ ਪੁੱਤਰ ਨੇ ਬਿਮਾਰ ਹੋਣਾ, ਮੈਂ ਸਾਰੀ ਸਾਰੀ ਰਾਤ ਰੋਣਾ, ਮੈਂ ਦੋਵਾਂ ਕਰਨੀਆਂ, ਅੱਲਾ ਮੇਰੀ ਜ਼ਿੰਦਗੀ ਮੇਰੇ ਪੁੱਤਰ ਨੂੰ ਲਾ ਦੇ, ਪਰ ਮੇਰੇ ਪੁੱਤਰ ਨੂੰ ਤੱਤੀ ਵਾਹ ਨਾ ਲੱਗੇ। ਸੋਹਣਿਆ ਮੇਰੀ ਜ਼ਿੰਦਗੀ ਮੇਰੇ ਪੁੱਤਰ ਨੂੰ ਲਾ ਦੇ, ਸੋਹਣਿਆ ਇਹਦੀ ਇੱਕ ਮੁਸਕੁਰਾਹਟ ਲਈ ਮੈਂ ਆਪਣੀਆਂ ਈਦਾਂ ਕੁਰਬਾਨ ਕਰ ਦਿੱਤੀਆਂ, ਮੈਂ ਆਪਣੀਆਂ ਸ਼ਬਰਾਤਾਂ ਕੁਰਬਾਨ ਕਰ ਦਿੱਤੀਆਂ। ਸੋਹਣਿਆ ਇਹਦੀ ਇੱਕ ਚਾਹਤ ਲਈ ਮੈਂ ਸੋਹਣਿਆ ਗਰਮੀਆਂ ਦੇ ਦਿਹਾੜੇ ਨਹੀਂ ਵੇਖੇ, ਮੈਂ ਸਰਦੀਆਂ ਦੀ ਯਖ ਠੰਡੀ ਰਾਤ ਨਹੀਂ ਵੇਖੀ। ਸੋਹਣਿਆ ਮੈਂ ਸਾਰਾ ਸਾਰਾ ਦਿਨ ਸਾਰੀ ਸਾਰੀ ਰਾਤ ਮਿਹਨਤ ਕਰਦਾ ਰਿਹਾ ਵਾਂ। ਸੋਹਣਿਆ ਇੱਕ ਵਕਤ ਆਇਆ ਇਹ ਜਵਾਨ ਹੁੰਦਾ ਗਿਆ, ਮੈਂ ਬੁਢਾਪੇ ਵਿੱਚ ਆਉਂਦਾ ਗਿਆ। ਸੋਹਣਿਆ ਦੀ ਕਮਰ ਸਿੱਧੀ ਹੋ ਗਈ, ਮਜ਼ਬੂਤ ਹੋ ਗਿਆ, ਮੇਰੀ ਕਮਰ ਤੇਰੀ ਹੋ ਗਈ। ਸੋਹਣਿਆ ਇੱਕ ਵਕਤ ਆਇਆ ਮੈਨੂੰ ਘੂਰ ਘੂਰ ਕੇ ਵੇਖਣ ਲੱਗਾ, ਇੱਕ ਵਕਤ ਆਇਆ ਮੇਰੇ ਕੋਲ ਬਹਿਣਾ ਵੀ ਪਸੰਦ ਨਾ ਕੀਤਾ, ਇਹ ਆਪਣੀ ਬੀਵੀ ਨਾਲ ਸਲਾਹ ਮਸ਼ਵਰੇ ਕਰਦਾ, ਮੈਨੂੰ ਪੁੱਛਦਾ ਵੀ ਨਾ। ਸੋਹਣਿਆ ਮੈਂ ਕਿਹਾ ਮੇਰਾ ਪੁੱਤਰ ਹੁਣ ਵੱਡਾ ਹੋ ਗਿਆ, ਹੁਣ ਮੇਰੇ ਨਾਲ ਸਲਾਹ ਕਰੇਗਾ, ਹੁਣ ਮੇਰੇ ਨਾਲ ਮੁਹੱਬਤ ਕਰੇਗਾ, ਪਿਆਰ ਕਰੇਗਾ, ਪਰ ਸੋਹਣਿਆ ਨੇ ਮੈਨੂੰ ਪੁੱਛਣਾ ਵੀ ਛੱਡ ਦਿੱਤਾ। ਪਰ ਸੋਹਣਿਆ ਅੱਜ ਮੈਨੂੰ ਇੰਨਾ ਦੁੱਖ ਲੱਗਾ ਏ, ਇਹ ਕਹਿੰਦਾ ਮੇਰਾ ਬਾਪ ਮੇਰੀ ਕਮਾਈ ਖਾ ਜਾਂਦਾ। ਸੋਹਣਿਆ ਅੱਜ ਇੰਝ ਲੱਗਦਾ ਜਿਵੇਂ ਮੈਂ ਇਹਦਾ ਬਾਪ ਨਹੀਂ ਮੈਂ ਇਹਦਾ ਨੌਕਰ ਆ, ਅੱਜ ਇੰਝ ਲੱਗਦਾ ਜਿਵੇਂ ਮੈਂ ਇਹਦਾ ਨੌਕਰ ਆ। ਸੋਹਣਿਆ ਨੌਕਰਾਂ ਨਾਲ ਵੀ ਇੰਝ ਨਹੀਂ ਹੁੰਦਾ, ਮੈਨੂੰ ਇੰਝ ਲੱਗਦਾ ਜਿਵੇਂ ਮੈਂ ਇਹਦਾ ਬਾਪ ਨਹੀਂ ਇਹਦਾ ਪੜੋਸੀ ਵਾਂ। ਪਰ ਸੋਹਣਿਆ ਪੜੋਸੀ ਨਾਲ ਵੀ ਕੋਈ ਇੰਝ ਨਹੀਂ ਕਰਦਾ, ਉਹਨੂੰ ਵੀ ਪੁੱਛ ਲੈਂਦਾ ਤੇਰਾ ਕੀ ਹਾਲ ਏ, ਉਹਨੂੰ ਵੀ ਪੁੱਛ ਲੈਂਦਾ ਤੁਹਾਡਾ ਕੀ ਹਾਲ ਏ, ਤੁਹਾਡੇ ਦਿਹਾੜੇ ਕਿਵੇਂ ਜਾ ਰਹੇ ਨੇ। ਪਰ ਸੋਹਣਿਆ ਇਹਨੇ ਮੇਰਾ ਪੜੋਸੀਆਂ ਨਾਲ ਵੀ ਸਲੂਕ ਹੀ ਨਹੀਂ ਕੀਤਾ। ਸੋਹਣਿਆ ਮੈਂ ਇਹਦਾ ਬਾਪ ਨਹੀਂ ਹੈ, ਮੇਰਾ ਪੁੱਤਰ ਨਹੀਂ। ਮੇਰੇ ਹਜ਼ੂਰ ਇੰਨਾ ਰੋਏ ਇੰਨਾ ਰੋਏ, ਮੇਰੇ ਹਜ਼ੂਰ ਦੀ ਮੁਬਾਰਕ ਦਾੜੀ ਗਿੱਲੀ ਹੋ ਗਈ, ਮੇਰੇ ਹਜ਼ੂਰ ਨੂੰ ਜਲਾਲ ਆਇਆ, ਉਹ ਹਜ਼ੂਰ ਜਿਨ੍ਹਾਂ ਦੇ ਬਾਰੇ ਕੁਰਾਨ ਨੇ ਫਰਮਾਇਆ ਬਮਾ ਅਰਸਲਨਾ ਕਾ ਇਲਾ ਰਹਿਮਤਲ ਲਿਲ ਆਲਮੀਨ, ਮੇਰੇ ਹਜ਼ੂਰ ਨੇ ਐਵੇਂ ਕਰਕੇ ਗਿਰੇਬਾਨ ਫੜਿਆ, ਮੇਰੇ ਹਜ਼ੂਰ ਫਰਮਾਇਆ ਦੂਰ ਹੋ ਜਾ। ਓਏ ਬਾਪ ਨੂੰ ਨਾਰਾਜ਼ ਕੀਤਾ ਈ, ਰੱਬ ਵੀ ਨਾਰਾਜ਼ ਕੀਤਾ ਈ, ਨਬੀ ਵੀ ਨਾਰਾਜ਼ ਕੀਤਾ ਈ, ਦੂਰ ਹੋ ਜਾ। ਪੁੱਤਰ ਦੀਆਂ ਅੱਖਾਂ ਚ ਅੱਥਰੂ ਆਏ, ਹਜ਼ੂਰ ਦੇ ਕਦਮਾਂ ਨੂੰ ਹੱਥ ਲਾ ਕੇ ਕਹਿੰਦਾ ਸੋਹਣੇ ਅੱਜ ਮਾਫੀ ਦੇ ਦੇ, ਅੱਜ ਮਾਫੀ ਦੇ ਦੇ, ਮੈਂ ਅੱਗੋਂ ਬਾਪ ਦੀ ਖਿਦਮਤ ਕਰਾਂਗਾ। ਮੇਰੇ ਵਾਸਤੇ ਕੀ ਹੁਕਮ ਹੈ? ਫਰਮਾਇਆ ਜਾ, ਚਲਾ ਜਾ, ਅੱਜ ਤੋਂ ਬਾਅਦ ਯਾਦ ਰੱਖੀ ਤੂੰ ਵੀ ਆਪਣੇ ਬਾਪ ਦਾ ਵੇ, ਜੋ ਤੇਰਾ ਮਾਲ ਹੈ ਸਾਰਾ ਤੇਰੇ ਬਾਪ ਦਾ, ਯਾਦ ਰੱਖੀ। ਨੌਜਵਾਨ ਨੇ ਆਪਣੇ ਬਾਪ ਨੂੰ ਉਂਗਲੀ ਤੋਂ ਫੜਿਆ, ਘਰ ਲੈ ਗਿਆ, ਬਾਪ ਦੀ ਖਿਦਮਤ ਕਰਦਾ ਰਿਹਾ।
وقت گزر گیا جدو چند عرصے تو بعد ایک دن حضور دی بارگاہ جی دوبارہ آیا آکے حضور دے قدمہ نو ہاتھ لا کے تو روئی جاوے میرے حضور فرما دے آج کیوں رونا ہے آندا سونے میں سویرے کم تے گیا جدو رات نو کار آیا میں کی ویکھیا میرا بابا اس دنیا تو چلا گیا سونے آج انج لگتا ہے جی میری دنیا اجڑ گئی ہے سونے مینو اج لگا پتا کہ باپ دی کی قدر ہوندی ہے باپ دی کی شان ہوندی ہے سونے آج انج لگتا ہے میری دنیا ویران ہو گئی ہے میری دنیا اجڑ گئی ہے میرے حضور بھی روئے نوجوان بھی رو رہا ہے میرے آقا کریم صلی اللہ علیہ وسلم نے غلام نو سینے لایا میرے حضور نے فرمایا غلاما باپ دی قبر تے جایا کر باپ دی قبر تے جایا کر میرے حضور فرمایا باپ دی قبر تے جایا کر کیتی حضور باپ دی قبر تے جاواں گا پر سونے مینوں باپ دی شفقت ہن کیویں لبے گی مینوں باپ دا پیار کیویں لبے گا سونے جدوں میں رات نو گھر آنا میرے بابے نے اویں کر کے ہاتھ چکنے تے رو کے کہنا سونے میرے پتر نو تتی وانا لگے ہن مینوں دعاواں کون دے گا میرے حضور فرمایا غلاما باپ دی قبر تے جا کے باپ دی قبر دا بوسہ لیا کر اور باپ دی قبر تے جا کے پڑھ کے اپنے باپ نو سالے ثواب کریا کر اللہ تیری زندگی دے کبیرہ صغیرہ گناہوں نو باپ فرما دے میرے مصطفیٰ کریم صلی اللہ علیہ وسلم دے غلام بات صرف ہے نہیں کہ اپنے والدین دی قدر کرو اپنے ماں پیاں دی قدر کرو یہ پتا ادو لگنا جی جدو اکھاں بند ہو جانیاں جدو ماں نے ٹر جانا ہے جدو باپ نے ٹر جانا پھر پتا لگنا جی اور مت یاد رکھو کہ ماں دی شان بڑی ہے تے باپ دا کوئی مقام نہیں جنی ماں دی شان ہے اونی باپ دا مقام ہے بلکہ ماں اونی دیر تک ماں بندی نہیں جب تک باپ نہ ہوئے اور کتاباں اٹھا کے دیکھ لو ماں واباد ویچے باپ آدم پہلے وے ماں حاجر آباد ویچے باپ ابراہیم پہلے وے ماں فاطمہ آباد ویچے باپ علی پہلے وے توجہ ہے نا میری اپنے والدین دی قدر کرو اور حضور دے غلامو آخری بات جڑی نماز دی پابندی کرو میرے حضور فرمایا نماز میری اکھاں دی ٹھنڈک ایتھے بین دا مقصد 8 بجے تو لے کے 7 بجے تو لے کے اون تک اے اسی سرکار دیاں سنتاں تے عمل کرنے والے بن جائیے مینوں دیہو جی تقریر آندی ہے اسی سرکار دیاں سنتاں تے عمل کرنے والے بن جائیے تے جے اسی سویرے فجر دی نماز بھی نہیں پڑھنی سانو اس محفل دا کوئی فائدہ نہیں توجہ ہے بھائی نیت کرنے اسی سارے فجر دی نماز پڑھاں گے سارے فجر دی اور دنیا دے حسن پیچھے نہ پو بے لیو اس حسن پیچھے پو جدے پیچھے سے آبا نے اپنا سر بھی کٹا دیتا ہے او سوچن پیچھے پو میرے مصطفیٰ کریم نال پیار کرو پھر ویکھو میرا اللہ کنا عطا کردا ہے میرا رب کنا نوازدا ہے او بڑا کریم جے آج او رب کہندا بندیا میں 70 ماواں نال بہتا پیار کرنا تو آ تے سہی تو ایک واری منگ تے سہی جے میں عطا نہ کرا تے مینوں رب کنے کہنا وے حضرت حسن بصری رحمت اللہ تعالی علیہ آپ دے دور دا ایک نوجوان سی تے آخری وقت بیماری شراب ساری زندگی پیتی کدی مسجد وچ نہیں گیا کدی نیک عمل نہیں کیتا آخری ویلا تے ماں دے گوڈیاں تے سر رکھیا تے آکھیا اماں میری ایک آخری وصیت نہیں مان لیندی اماں کہن لگی پتر میں اپنی جند جان قربان کردا میرے پتر حکم کر اماں میں ساری زندگی گناہ کیتے نے کدی چنگا عمل نہیں کیتا اماں جڑے ساڈے پیر نے نا حسن بصری کدی تو انہاں کول جا کے انہاں نوں کہندی نہیں کہ میرا جنازہ حسن بصری پڑھان کدی جا کے تو کہندی نہیں کدی جا کے کہندی نہیں حسن بصری نو کہ میرا جنازہ حسن بصری پڑھان ماں کہن لگی پتر ٹھیک ہے میں جانی ہوں حسن بصری رحمت اللہ تعالی کے پاس ماں اٹھی حسن بصری کو آئی حضور میرے پتر نے کدی چنگا عمل نہیں کیتا ساری زندگی شراب پیتی ہے کدی نیک عمل نہیں کیتا تے آخری ویلا آخری سانے تے پتر دی وصیت میرا جنازہ حسن بصری پڑھان حسن بصری نے آپ نے فرمایا میں نہیں پڑھانا انہیں کدی رب نو سجدہ ہی نہیں کیتا کدی رب نو ہی نہیں منیا میں اودا جنازہ نہیں پڑھانا جدو ماں مایوس ہو کے واپس آئی نا پتر کول تے پتر کہن لگا اماں حضور من گئے رو کے کہن لگی سنیا پتر نہیں منے کہندے نے میں اودا جنازہ نہیں پڑھانا انہیں کدی چنگا عمل نہیں کیتا
ਤੇ ਪੁੱਤਰ ਦੀਆਂ ਅੱਖਾਂ ਚੋਂ ਅੰਜੂ ਆਏ। ਜਦੋਂ ਅੱਥਰੂ ਆਏ ਨਾ ਤੇ ਰੋ ਕੇ ਕਹਿਣ ਲੱਗਾ, ਮੈਂ ਇੱਕ ਗੱਲ ਤੇ ਦੱਸ। ਆਖੇ ਜੀ ਪੁੱਤਰ, ਅੰਮਾ ਰੱਬ ਕਿੰਨਾ ਪਿਆਰ ਕਰਦਾ ਬੰਦੇ ਨਾਲ। ਆਖਿਆ ਪੁੱਤਰ, ਰੱਬ 70 ਮਾਵਾਂ ਨਾਲੋਂ ਬਹੁਤਾ ਪਿਆਰ ਕਰਦਾ। ਆਖਿਆ ਅੰਮਾ ਮੈਨੂੰ ਇੱਕ ਗੱਲ ਦੱਸ, ਜੇ ਰੱਬ ਤੈਨੂੰ 5 ਮਿੰਟ ਲਈ ਮੋਹਲਤ ਦੇ ਲੇ, ਤੈਨੂੰ 5 ਮਿੰਟ ਲਈ ਰੱਬ ਮੋਹਲਤ ਦੇ ਲੈ ਕਿ ਤੂੰ ਆਪਣੇ ਪੁੱਤਰ ਨੂੰ ਚਾਵੇਂ ਤੇ ਜੰਨਤ ਲੈ ਜਾ, ਚਾਵੇਂ ਤੇ ਦੋਜ਼ਖ ਲੈ ਜਾ, ਤੇ ਅੰਮਾ ਤੂੰ ਮੈਨੂੰ ਕਿੱਥੇ ਲੈ ਕੇ ਜਾਵੇਂਗੀ? ਤੇ ਮਾਂ ਜੱਟ ਨਾ ਬੋਲੀ, ਕਹਿਣ ਲੱਗੀ, ਪੁੱਤਰ ਨਾ ਨਾ, ਤੂੰ ਮੇਰੀ ਜਿੰਦ ਜਾਣ, ਮੈਂ ਮਿੰਟ ਨਾ ਲਾਵਾਂ ਤੈਨੂੰ ਜੰਨਤ ਲੈ ਜਾਵਾਂ। ਆਖਿਆ ਅੰਮਾ ਫਿਰ ਫਿਕਰ ਛੱਡ, ਜੇ ਤੂੰ ਇੱਕ ਮਾਂ ਓ 70 ਮਾਵਾਂ ਨਾਲ ਬਹੁਤਾ ਪਿਆਰ ਕਰਦਾ, ਉਹ ਦੋਜ਼ਖ ਕਿਤੋਂ ਜਾਣ ਦੇ? ਉਹ 70 ਮਾਵਾਂ ਨਾਲ ਬਹੁਤਾ ਪਿਆਰ ਕਰਦਾ, ਉਹ ਜੰਨਤ ਮੈਨੂੰ ਜ਼ਰੂਰ ਲੈ ਕੇ ਜਾਵੇਗਾ। ਇੰਨੀ ਗੱਲ ਕੀਤੀ ਤੇ ਰੂਹ ਪ੍ਰਵਾਦ ਕਰ ਗਈ। ਦਰਵਾਜ਼ੇ ਤੇ ਦਸਤਕ ਹੋਈ, ਮਾਂ ਉੱਠੀ, ਦਰਵਾਜ਼ਾ ਖੋਲਿਆ, ਹਜ਼ਰਤ ਹਸਨ ਬਸਰੀ ਸਾਹਮਣੇ ਖੜੇ ਨੇ। ਆਖਿਆ ਸੋਹਣਿਆ, ਤੁਸੀਂ ਤੇ ਜਨਾਜ਼ੇ ਤੋਂ ਇਨਕਾਰ ਕਰ ਦਿੱਤਾ ਸੀ, ਕਿਵੇਂ ਆ ਗਏ ਹੋ? ਹਸਨ ਬਸਰੀ ਕਹਿਣ ਲੱਗੇ, ਬੀਬੀ ਮੈਂ ਸੌਣ ਲੱਗਾ ਸਾਂ, ਮੈਨੂੰ ਆਵਾਜ਼ ਆਈ, ਹਸਨ ਬਸਰੀ ਤੂੰ ਸੌਣ ਲੱਗਾ, ਉਧਰ ਮੇਰਾ ਯਾਰ ਮਰਿਆ, ਉਹਦਾ ਜਨਾਜ਼ਾ ਕਿੰਨੇ ਪੜਾਣਾ, ਤੂੰ ਇੱਥੇ ਸੌਣ ਲੱਗਾ, ਉਧਰ ਮੇਰਾ ਯਾਰ ਦੁਨੀਆਂ ਤੋਂ ਟੁਰ ਗਿਆ, ਉਹਦਾ ਜਨਾਜ਼ਾ ਕਿੰਨੇ ਪੜਾਣਾ ਹੈ? ਉਹ ਰੱਬ ਤੇ ਕਹਿੰਦਾ, ਬੰਦੇ ਆ ਜਾ, ਇਹ ਬੰਦਾ ਹੀ ਗਾਫਲ ਹੈ ਬਾਬਾ, ਇਹ ਬੰਦਾ ਹੀ ਗਾਫਲ ਹੈ, ਇਹ ਬੰਦਾ ਹੀ ਨਹੀਂ ਮੰਨਦਾ, ਉਹ ਰੱਬ ਤੇ ਮੰਨਦਾ। ਇੱਕ ਬਜ਼ੁਰਗ ਦੇ ਬਾਰੇ ਆਂਦਾ ਕਿ ਉਹ ਬਾਜ਼ਾਰ ਚ ਰੋ ਰਹੇ ਤੇ ਕਿਸੇ ਨੌਜਵਾਨ ਨੇ ਵੇਖਿਆ ਤੇ ਉਹਨੇ ਕਿਹਾ, ਬਾਬਾ ਜੀ ਕਿਉਂ ਰੋਂਦੇ ਹੋ? ਉਹਨੇ ਕਿਹਾ, ਕੀ ਕਰਾਂ, ਮੈਂ ਬੰਦਿਆਂ ਦੀ ਤੇ ਰੱਬ ਦੀ ਸੁਲਾਹ ਕਰਾ ਰਿਹਾ ਵਾ, ਬੰਦਿਆਂ ਦੀ ਤੇ ਰੱਬ ਦੀ ਸੁਲਾਹ ਕਰਾ ਰਿਹਾ। ਉਹਨੇ ਕਿਹਾ, ਬਾਬਾ ਜੀ ਸਮਝ ਨਹੀਂ ਆਈ। ਉਹਨੇ ਕਿਹਾ, ਦੇਖ ਨਾ, ਜ਼ਾਨਾ ਹੋ ਰਹੀਆਂ ਨੇ, ਰੱਬ ਮੰਨ ਰਿਹਾ ਵੇ, ਰੱਬ ਮੰਨ ਰਿਹਾ ਵੇ, ਬੰਦੇ ਨਹੀਂ ਮੰਨਦੇ, ਸਾਰੇ ਆਪਣੇ ਆਪਣੇ ਕੰਮੀ ਕਾਜੀ ਲੱਗੇ ਨੇ, ਨਮਾਜ਼ ਪੜ੍ਹਨ ਕੋਈ ਨਹੀਂ ਜਾਂਦਾ। ਨੌਜਵਾਨ ਗੁਜ਼ਰ ਗਿਆ, ਚੰਦ ਦਿਨ ਗੁਜ਼ਰੇ ਤੇ ਬਾਬਾ ਕਬਰਸਤਾਨ ਪਿਆ ਰੋਵੇ, ਨੌਜਵਾਨ ਦਾ ਉੱਥੋਂ ਦੀ ਗੁਜ਼ਰ ਹੋਇਆ ਤੇ ਨੌਜਵਾਨ ਨੇ ਵੇਖਿਆ ਕਿ ਬਾਬਾ ਬੜਾ ਅਜੀਬ ਹੈ, ਕਦੀ ਬਾਜ਼ਾਰ ਚ ਰੋਂਦਾ, ਕਦੀ ਕਬਰਸਤਾਨ ਚ ਰੋਂਦਾ। ਕਬਰਸਤਾਨ ਚ ਗਿਆ, ਆਖਿਆ, ਬਾਬਾ ਤੂੰ ਬੜਾ ਅਜੀਬ ਹੈ, ਕਦੀ ਬਾਜ਼ਾਰ ਚ ਰੋਂਦਾ, ਕਦੀ ਕਬਰਸਤਾਨ ਚ ਰੋਂਦਾ। ਬਾਬਾ ਕਹਿਣ ਲੱਗਾ, ਉੱਥੇ ਮੈਂ ਰੱਬ ਦੀ ਤੇ ਬੰਦਿਆਂ ਦੀ ਸੁਲਾਹ ਕਰਾ ਰਿਹਾ ਸੀ, ਇੱਥੇ ਵੀ ਮੈਂ ਰੱਬ ਦੀ ਤੇ ਬੰਦਿਆਂ ਦੀ ਸੁਲਾਹ ਕਰਾ ਰਿਹਾ। ਬਾਬਾ ਸਮਝ ਨਹੀਂ ਆਈ, ਆਖਿਆ ਉੱਥੇ ਰੱਬ ਮੰਨਦਾ ਸੀ, ਬੰਦੇ ਨਹੀਂ ਸੀ ਮੰਨਦੇ, ਇੱਥੇ ਬਣਦੇ ਮੰਨਦੇ ਨੇ, ਰੱਬ ਨਹੀਂ ਮੰਨਦਾ, ਇੱਥੇ ਬਣਦੇ ਮੰਨਦੇ ਨੇ, ਰੱਬ ਨਹੀਂ ਮੰਨਦਾ। ਉਹ ਮੇਰੇ ਬੇਲੀਓ, ਇਹ ਵੇਲਾ ਹੱਥ ਨਹੀਂ ਜਾਣਾ, ਪਤਾ ਨਹੀਂ ਜ਼ਿੰਦਗੀ ਦੇ ਕਿਹੜੇ ਵੇਲੇ ਸਾਹ ਟੁੱਟ ਜਾਣੇ ਜੀ। ਅੱਜ ਬਚਪਨ 'ਚ ਵੀ ਜਾ ਰਹੇ ਨੇ, ਜਵਾਨੀ 'ਚ ਵੀ ਜਾ ਰਹੇ ਨੇ, ਬੜੇਪੇ 'ਚ ਜਾ ਰਹੇ ਨੇ, ਆਪਣੀ ਆਖਰਤ ਨੂੰ ਸਿੱਧਾ ਕਰੋ। ਮੇਰੇ ਨਬੀ ਪਾਕ ਦੇ ਦੀਵਾਨਿਓ, ਹਜ਼ੂਰ ਦੀਆਂ ਸੁਨਤਾਂ 'ਤੇ ਅਮਲ ਕਰੋ, ਜ਼ਿੰਦਗੀ 'ਚ ਵੀ ਬੇੜਾ ਪਾਰ ਹੋ ਜਾਏਗਾ, ਕਬਰ 'ਚ ਵੀ ਪਾਰ ਹੋ ਜਾਏਗਾ। ਆਖਰੀ ਬਾਤ, ਮੈਨੂੰ ਭਾਈ ਨੇ ਆਖਿਆ, ਮਾਂ ਦੀ ਸ਼ਾਨ 'ਤੇ ਗੱਲ ਸੁਣਾਓ ਅਤੇ ਮੈਂ ਉਹ ਸੁਣਾ ਕੇ ਅਤੇ ਮੈਂ ਇਜਾਜ਼ਤ ਦੇਵਾਂ। ਮੇਰੇ ਹਜ਼ੂਰ ਕਰੀਮ ਸੱਲੱਲਾਹੁ ਅਲੈਹਿ ਵਸੱਲਮ ਦੇ ਗੁਲਾਮੋ, ਮੇਰੇ ਆਕਾ ਦੇ ਦੀਵਾਨਿਓ, ਮੈਂ ਪਹਿਲੇ ਅਰਜ਼ ਕੀਤੀ ਹੈ ਕਿ ਜਿੰਨੀ ਬਾਪ ਦੀ ਸ਼ਾਨ ਹੈ ਉਨੀ ਮਾਂ ਦਾ ਮੁਕਾਮ ਹੈ। ਇਹ ਨਹੀਂ ਕਿ ਮਾਂ ਦੀ ਸ਼ਾਨ ਨਹੀਂ, ਮਾਂ ਦਾ ਵੀ ਉਹਨਾਂ, ਬਲਕਿ ਜ਼ੋਰ ਫਰਮਾਇਆ, ਮਾਂ ਨਾਲ 3 ਗੁਣਾ ਜ਼ਿਆਦਾ ਪਿਆਰ ਕਰੋ, ਮਾਂ ਨਾਲ 3 ਗੁਣਾ ਜ਼ਿਆਦਾ ਪਿਆਰ ਕਰੋ। ਤੇ ਮੀਆਂ ਸਾਹਿਬ ਰਹਿਮਤੁੱਲਾਹ ਤਾਲਾ ਲਏ ਜਦੋਂ ਮਾਂ ਵਾਲੇ ਪਾਸੇ ਗਏ ਤਾਂ ਮੀਆਂ ਸਾਹਿਬ ਨੇ ਕਲਮ ਹੀ ਤੋੜ ਦਿੱਤੀ, ਸੁਣਾ ਦੇਵਾਂ, ਉੱਚੀ ਆਖੋ ਨਾ ਸੁਬਾਨ ਅੱਲਾ। ਬਸ ਮੈਂ ਆਖਰੀ 1-2 ਸ਼ੇਰ ਪੜ੍ਹ ਕੇ ਤੇ ਮੈਂ ਇਜਾਜ਼ਤ ਚਾਹੁੰਦਾ, ਉੱਚੀ ਆਖੋ ਸੁਬਾਨ ਅੱਲਾ। ਤਮੀਆਂ ਸਾਹਿਬ ਰਹਿਮਤੁੱਲਾਹ ਤਾਲਾ ਲਏ ਫਰਮਾਉਂਦੇ ਨੇ, ਉੱਚੀਆਂ ਲੰਮੀਆਂ, ਉੱਚੀਆਂ ਲੰਮੀਆਂ, ਹੇ ਵਈ ਲਾਲ ਖਜੂਰਾ, ਤੇ ਕੁੜੀਆਂ ਜਿਨ੍ਹਾਂ ਦੀਆਂ ਛਾਵਾਂ, ਤੇ ਬਾਪ ਸਿਰਾਂ ਦੇ ਓਏ ਤਾਜ ਮੁਹੰਮਦ, ਤੇ ਮਾਵਾਂ ਠੰਡੀਆਂ ਛਾਵਾਂ, ਬਾਪ ਸਿਰਾਂ ਦੇ ਓਏ ਤਾਜ ਮੁਹੰਮਦ, ਤੇ ਮਾਵਾਂ ਠੰਡੀਆਂ
ਛਾਵਾਂ ਅਜ਼ਰਾਤ ਜੀ ਵਕਾਰ ਤਵੱਜੋ ਕਰੋ ਮੇਰੇ ਆਕਾ ਕਰੀਮ ਸੱਲੱਲਾਹੁ ਅਲੈਹਿ ਵਸੱਲਮ ਦੇ ਗੁਲਾਮੋ ਮੇਰੇ ਆਕਾ ਦੇ ਦੀਵਾਨਿਓ ਮੇਰੇ ਆਕਾ ਕਰੀਮ ਸੱਲੱਲਾਹੁ ਅਲੈਹਿ ਵਸੱਲਮ ਦੇ ਦੀਵਾਨਿਓ ਇੱਕ ਮਾਈ ਬੁੱਢੀ ਜਈ ਮਦੀਨੇ ਦੀਆਂ ਗਲੀਆਂ ਚ ਸੋਟੀ ਟੇਕਦੀ ਜਾ ਰਹੀ ਹੈ ਤੇ ਨਾਲੇ ਲੋਕਾਂ ਨੂੰ ਕਹਿੰਦੀ ਹੈ ਲੋਕੋ ਉਹ ਮੇਰਾ ਪੁੱਤਰ ਮੁਹੰਮਦ ਨਹੀਂ ਜੇ ਵੇਖਿਆ ਓਏ ਲੋਕੋ ਮੇਰਾ ਸੋਹਣਾ ਨਹੀਂ ਜੇ ਵੇਖਿਆ ਉਹ ਮੇਰਾ ਪੁੱਤਰ ਮੁਹੰਮਦ ਨਹੀਂ ਜੇ ਵੇਖਿਆ ਲੋਕੀ ਕਹਿੰਦੇ ਨੇ ਅੰਮਾ ਕੌਣ ਜਿਹੜੀ ਸੋਹਣੇ ਨੂੰ ਨਾਂ ਲੈ ਕੇ ਬੁਲਾ ਰਹੀ ਹੈ ਸਾਡੇ ਆਕਾ ਦਿਓਣ ਜਿਨ੍ਹਾਂ ਦਾ ਅਦਬ ਜਾਨਵਰ ਵੀ ਕਰਦੇ ਨੇ ਇਹ ਅੰਮਾ ਕੌਣ ਜਿਹੜੀ ਨਾਂ ਲੈ ਕੇ ਬੁਲਾ ਰਹੀ ਹੈ ਇੱਕ ਸਿਆਬੀ ਅੰਮਾ ਦੇ ਕੋਲ ਆਏ ਅਰਜ਼ ਕੀਤੀ ਅੰਮਾ ਤੁਸੀਂ ਕਿਨੂੰ ਮਿਲਣਾ ਵੇ ਆਖਿਆ ਮੇਰੇ ਸੋਹਣੇ ਨੂੰ ਨਹੀਂ ਜੇ ਵੇਖਿਆ ਸਿਆਬੀ ਜਾਣ ਗਏ ਨੇ ਮੇਰੇ ਆਕਾ ਕੋਲ ਜਾਣ ਸਿਆਬੀ ਕਹਿਣ ਲੱਗੇ ਅੰਮਾ ਚੱਲ ਤੈਨੂੰ ਸੋਹਣੇ ਕੋਲ ਲੈ ਕੇ ਜਾਵਾਂ ਹਜ਼ਰਾਤ ਮਾਈ ਮੇਰੇ ਆਕਾ ਦੀ ਬਾਰਗਾਹ ਚ ਆ ਗਈ ਜਦੋਂ ਮੇਰੇ ਆਕਾ ਨੇ ਮਾਈ ਵੱਲ ਵੇਖਿਆ ਮੇਰੇ ਆਕਾ ਦੌੜਾਂ ਲਾ ਦਿੱਤੀਆਂ ਮੇਰੇ ਆਕਾ ਨਲੈਣ ਨਹੀਂ ਪਈ ਮੇਰੇ ਆਕਾ ਜਾ ਕੇ ਮਾਂ ਨੂੰ ਜੱਫਾ ਮਾਰਿਆ ਕਦੀ ਮਾਂ ਦਾ ਮੱਥਾ ਚੁੰਮਦੇ ਨੇ ਕਦੀ ਮਾਂ ਦੇ ਹੱਥ ਚੁੰਮਦੇ ਨੇ ਕਦੀ ਮਾਈ ਮੇਰੇ ਆਕਾ ਦਾ ਮੱਥਾ ਚੁੰਮਦੀ ਏ ਕਦੀ ਮੇਰੇ ਆਕਾ ਦੇ ਹੱਥ ਚੁੰਮਦੇ ਨੇ ਮੇਰੇ ਆਕਾ ਮਾਂ ਨੂੰ ਲੈ ਕੇ ਆ ਗਏ ਮੁਦੰਮਲ ਦੀ ਚਾਦਰ ਵਿਛਾ ਦਿੱਤੀ ਉੱਤੇ ਅੰਮਾ ਨੂੰ ਬਿਠਾ ਦਿੱਤਾ ਮੇਰੇ ਆਕਾ ਮਾਈ ਨਾਲ ਗੱਲਾਂ ਕਰਦੇ ਨੇ ਮਾਈ ਕਹਿੰਦੀ ਏ ਸੋਹਣਿਆ ਮੈਂ ਗਰੀਬ ਹੋ ਗਈਆਂ ਬੱਕਰੀਆਂ ਵੀ ਮੁੱਕ ਗਈਆਂ ਊਠ ਵੀ ਮੁੱਕ ਗਏ ਨੇ ਮੇਰੇ ਆਕਾ ਫਰਮਾਉਂਦੇ ਨੇ ਉਹ ਮੇਰੇ ਗੁਲਾਮੋ ਮਾਂ ਨੂੰ ਬੱਕਰੀਆਂ ਵੀ ਦੇ ਦਿਓ ਮਾਂ ਨੂੰ ਊਠ ਵੀ ਦੇ ਦਿਓ ਜਦੋਂ ਮਾਂ ਜਾਣ ਲੱਗੀ ਮੇਰੇ ਆਕਾ ਦੂਰ ਤੱਕ ਛੱਡ ਕੇ ਆਏ ਨੇ ਸਿਆਬਾ ਦੀਆਂ ਅੱਖਾਂ ਚੋਂ ਅੰਜੂ ਆ ਗਏ ਸਿਆਬਾ ਰੋ ਕੇ ਕਹਿੰਦੇ ਨੇ ਅੰਮਾ ਸਿਆਬਾ ਰੋਂਦੇ ਨੇ ਨਾਲੇ ਕਹਿੰਦੇ ਨੇ ਸੋਹਣਿਆ ਇਹ ਅੰਮਾ ਕੌਣ ਜਿਹਦੇ ਵਾਸਤੇ ਤੁਸੀਂ ਮੁਦੰਮਲ ਦੀ ਚਾਦਰ ਵਿਛਾਈ ਏ ਮੇਰੇ ਆਕਾ ਫਰਮਾਇਆ ਸਿਆਬਾ ਓਏ ਸੁਣ ਲੋ ਇਹ ਅੰਮਾ ਹੋਵੇ ਜਿਹਨੂੰ ਦੁਨੀਆ ਹਲੀਮਾ ਕਹਿੰਦੀ ਇਹ ਅੰਮਾ ਹੋਵੇ ਜਿਹਨੂੰ ਦੁਨੀਆ ਹਲੀਮਾ ਕਹਿੰਦੀ ਏ ਇਹ ਮੇਰੇ ਆਕਾ ਦੀ ਦੁੱਧ ਪਿਆਉਣ ਵਾਲੀ ਮਾਂ ਏ ਜਿਹਦਾ ਅਦਬ ਮੇਰੇ ਆਕਾ ਇੰਨਾ ਕਰਦੇ ਨੇ ਕਿ ਨਲੈਣ ਵੀ ਨਹੀਂ ਪਾਈ ਔਰ ਮੁਜ਼ੰਮਲ ਦੀ ਚਾਦਰ ਵਿਛਾ ਕੇ ਉੱਤੇ ਅੰਮਾ ਨੂੰ ਬਿਠਾਇਆ ਤੇ ਜੇ ਦੁੱਧ ਪਿਆਉਣ ਵਾਲੀ ਮਾਈ ਦਾ ਇਹ ਆਲਮ ਹੈ ਤੇ ਫਿਰ ਹਕੀਕੀ ਮਾਂ ਅਮੀਨਾ ਦਾ ਕੀ ਆਲਮ ਹੋਵੇਗਾ ਮੇਰੇ ਮੁਸਤਫਾ ਕਰੀਮ ਸੱਲੱਲਾਹੁ ਅਲੈਹਿ ਵਸੱਲਮ ਦੇ ਗੁਲਾਮੋ ਹਜ਼ੂਰ ਦੇ ਦੀਵਾਨਿਓ ਅੱਲਾਹ ਪਾਕ ਸਾਨੂੰ ਸਾਰਿਆਂ ਨੂੰ ਅਮਲ ਦੀ ਤੋਫੀਕ ਅਤਾ ਫਰਮਾਏ ਮੈਂ ਮੇਰੀ ਤਬੀਅਤ ਵੀ ਠੀਕ ਨਹੀਂ ਮੈਂ ਇਹਨਾਂ ਨੂੰ ਕਿਹਾ ਸੀ ਮੈਂ ਇਨਸ਼ਾਅੱਲਾ 10-15 ਮਿੰਟ ਗੁਫ਼ਤਗੂ ਕਰਨੀ ਹੈ ਜ਼ਿੰਦਗੀ ਰਹੀ ਤੇ ਫਿਰ ਇਨਸ਼ਾਅੱਲਾ ਸਰਕਾਰ ਦੀਆਂ ਗੱਲਾਂ ਹੋਣਗੀਆਂ ਬਸ ਆਖਰੀ ਬਾਤ ਐਵੇਂ ਸੰਗਿਓ ਬੇਲੀਓ ਨਮਾਜ਼ ਦੀ ਪਾਬੰਦੀ ਕਰੋ ਨਮਾਜ਼ ਦੀ ਪਾਬੰਦੀ ਕਰੋ ਨਮਾਜ਼ ਦੀ ਪਾਬੰਦੀ ਕਰੋ ਵਾਲਦੈਨ ਦਾ ਅਦਬ ਇਹਤਰਾਮ ਕਰੋ ਵਾਲਦੈਨ ਦੇ ਪੈਰ ਧੋ ਧੋ ਕੇ ਪੀਓ ਰੱਬੇ ਕਾਬਾ ਦੀ ਕਸਮ ਹੈ ਫਿਰ ਵੇਖਣਾ ਦੁਨੀਆ ਵਿੱਚ ਕਿਵੇਂ ਕਾਮਯਾਬੀਆਂ ਮਿਲਦੀਆਂ ਨੇ ਕਿਵੇਂ ਕਾਮਰਾਨੀਆਂ ਮਿਲਦੀਆਂ ਨੇ ਆਪਣੇ ਪੀਰੋ ਮੁਰਸ਼ਦ ਦਾ ਅਦਬ ਕਰੋ ਉਹਨਾਂ ਦਾ ਅਦਬ ਕਰੋ ਔਰ ਕੁਝ ਲੋਕ ਹੁੰਦੇ ਨੇ ਕਹਿੰਦੇ ਨੇ ਜੀ ਦੇਖੋ ਜੀ ਮੈਂ ਪੀਰ ਸਾਹਿਬ ਕੋਲ ਗਿਆ ਮੈਂ ਦੁਆ ਕਰਾਈ ਮੇਰੀ ਦਵਾਈ ਕਬੂਲ ਨਹੀਂ ਹੋਈ ਮੈਂ ਕਿਹਾ ਚੱਲਿਆ ਚੁੱਪ ਕਰ ਜਾ ਇਹਦੇ ਵਿੱਚ ਵੀ ਕੋਈ ਰਾਜ਼ ਹੁੰਦਾ ਹੋ ਸਕਦਾ ਇੱਥੇ ਨਹੀਂ ਹੋਈ ਅੱਗੇ ਜਾ ਕੇ ਹੋ ਜਾਵੇ ਲੇਕਿਨ ਆਪਣੇ ਪੀਰ ਦੇ ਬਾਰੇ ਕਦੀ ਬੁਰਾ ਖਿਆਲ ਨਾ ਸੋਚੋ ਵਾਲਦੈਨ ਦਾ ਅਦਬ ਇਹਤਰਾਮ ਕਰੋ ਨਮਾਜ਼ ਦੀ ਪਾਬੰਦੀ ਕਰੋ ਜ਼ਿੰਦਾ ਰਹੋ ਤੋ ਐਸੇ ਕਿ ਦੁਨੀਆ ਇਹਤਰਾਮ ਕਰੇ ਮਰੋ ਤੋ ਐਸੇ ਕਿ ਦੁਸ਼ਮਣ ਵੀ ਸਲਾਮ ਕਰੇ ਵਮਾ ਲੈਨਾ ਇਲਾ